ये जो सरकार है अगे अगे होर माड़े दिन आने साडे वास्ते हजा कुछ भी नहीं, इस तो भी माड़े दिन आने अगे अगे। इस करके विचार की भी आप कोई यह जहाँ घर रहन बसेरा बनाइए, क्योंकि जिथे रहना उत्थे सौना तो है ही है। इस करके सारी टीम ने सलाह करके फिर ये बनाई भी ये वो सूरमे है जिन्होंने जो पंजाब दे विच 13-14 साल के पुत चक के बेअंता बुचड़ मारदा सी, उसनू सौदा ला के पंजाब दे विच जवानी का घाण रोकिया। कुछ वीर ने देते, कुछ दूए वीर ने देते। रोपड़ जिले की जो टीम है उन्हें रल मिल के पता ही नहीं लगन दिता कदों तैयार होगी। ये तो उस अकाल पुरख वाहगुरू ने पता है। फिर फौजा का काम यह नहीं होंगे कि जो कि मोर्चा लाता उत्थे पक्कियां डटियां रहन। उन्हों का काम है मोर्चा लाता अपने अपने घर चले गई, पर घर तो इस मोर्चे ते बाज वाली अख रखनी है। पंजाबी लोग चैनल के नाल तुसी जुड़े हो, मैं तो जगसीर सिंह इस वक्त कौमी इंसाफ मोर्चा के मौजूद हाँ, जिथे कि किसान यूनियन शेरे पंजाब वालों एक वड्डी ट्राली तैयार करके लियाती गई है। उसके उत्ते तस्वीर वक्रिया लगाई गई ने, उसका मकसद की रहेगा, किमें तैयार करवाई है एक बार सांझी कर देवगा। शेरे पंजाब महाराजा रणजीत सिंह होर की भी तस्वीर जी है लगाई गई है, तो कुलविंदर सिंह पंजौला भी जोड़े मौजूद ने इतने, तो बंदी सिंह की तस्वीर लगी हुई ने, किसान यूनियन शेरे पंजाब लिखा हुआ, बाबा बंदा सिंह बहादुर की तस्वीर लगी हुई है। एक बार तो सारी जी ट्राली दिखावे तो असी गल भी करा, बाद समझ की कोशिश करा। बंदी सिंह परमजीत सिंह भ्योरा होर की तस्वीर लगी हुई है किसान यूनियन, तो ट्राली किस तरीके तैयार की है, इसका की मकसद है, इस कुछ होएगा साढ़े नाल ने पंजौला साहब। पंजौला साहब आ जाओ इतने, आ जाओ गलबात करते हैं। ये ट्राली जी तैयार की है खास तौर पर कौमी इंसाफ मोर्चा के लैके आए हो, बीते दिनों भी जथेबंदी जी तैयार की है वो भी महाराजा रणजीत सिंह के नाम के उत्ते, इस ट्राली का मकसद की है, इस की खास गल् हो सारी संगत वाहे जी का खालसा वाहे जी की फतेह। देखो मकसद यदा कोई नहीं है जी, साडिया जिहड़ियां आम घरेलू ट्रालियां पहला इत्थे खड़ियां सी इत्थे, ते जदों हुण झोने दा सॉरी कणक दा सीजन आया फिर हर एक नूं लोड़ पैंदी है घरे। इस करके साडी रोपड़ जिले की सारी टीम ने बैठ के विचार की भी आपां धरने तो रहना ही है, क्योंकि ये जो सरकार है अगे अगे होर माड़े दिन आने साडे वास्ते, हजा कुछ भी नहीं, इस तो भी माड़े दिन आने अगे अगे। इस करके विचार की भी आपां कोई इहो जिहा घर रहन बसेरा बनाइए, क्योंकि जिथे रहना उत्थे सौना तो है ही है। इस करके सारी टीम ने सलाह करके फिर ये बनाई, तो इहदे ते एक दिख वक्री होगी, एक साडे जो बंदी योधे है इन्हां दीआं फोटोआं लग गईआं, तस्वीरां लग गईआं, वो दूरों दिखदीआं है भी हाँ भी अगला खिच दा इक केंद्र बनदा, जिन्हूं नहीं भी पता इन्हां बारे भी इन्हां ने की कीता वो भी पुछदा आके, फिर उन्हां नूं समझा दसणा सानूं थोड़ा सौखा हो जांदा भी ये वो सूरमे है जिन्हां ने जदों पंजाब दे विच 13-14 साल के पुत चक के बेअंता बुचड़ मारदा सी, उस नूं सौदा ला के पंजाब दे विच जवानी का घाण रोकिया। इस करके असी ये तां ये सारा सिस्टम तैयार किया जी। इस दे विच जिवें तुसी सुनेहा भी दस दिता कि की सुनेहा है, तब तस्वीर इस कारण असी तस्वीर देख रहे हैं कि महाराज रणजीत सिंह की भी लगी हुई है, बाबा बंदा सिंह बहादुर की भी लगी हुई है, ये तस्वीर भी लगी हुई ने, उन्होंने की सुनेहा जाता है, तो वह तस्वीर देखते हैं फिर की महाराजा रणजीत सिंह की फो तस्वीर इस करके लाई है, तो वह नाते जथेबंदी इस करके बनाई है कि महाराजा रणजीत सिंह एक ऐसा राज सी जिदे कदे किसी मंदिर का नुकसान नहीं होया, किसी मस्जिद का नुकसान नहीं होया, तो कदे किसी किसी धी भैन नाल बलात्कार नहीं होया, तो ता करके असी ये शेरे पंजाब महाराजा रणजीत सिंह के नाते जथेबंदी बनाई है भी एक सुनेहा जावे इन्हां दे कोल, इन्हां सरकारां कोल जो RSS दी दिल्ली हाथ टोकी सरकारां है, तो भी वो ऐसा राज बनाउण, ऐसा राज बनाउण भी लोकां नूं थानू याद कर मरे तो बाद, मरे तो बाद उसकी गल हुंदी है जिदा जिदा कोई बाद विच गल होवे, जिवें अज बादल होया है, बादल ने वह साडा घाण कीता सिख कौम का, अज उहदे मैनू नहीं लगता कोई उहदे जाके समाज तक कोई मत्था टेकूगा, उहनू कोई याद करूगा, पर हाँ वह हाथ ठोक के जरूर याद करनगे जिन्हां ने उहदे नां ते रोटियां सेखियां, जिन्हां ने उहदे अपने नवें नवें प्लाट खरीदे, पर यह वह सूरमा है जिन्हें अपना घर अपना परिवार कौम दे लेखे लाया, पंजाब दे लेखे लाया, असी तां इन्हां दे नां ते जथेबंदी तैयार कीती। कली कली तस्वीर कुछ ना कुछ बयान कर रही है, तो जगतार सिंह अफवारा होरां दी वड्डी तस्वीर है, ये भी आम तौर पर आप देख रहे हैं कि इत्थे भी कौमी इंसाफ मोर्चा च लगियां होईयां ने,
ਇਹ ਵੀ ਖਾਸ ਤੌਰ ਤੇ ਲਗਾਈ ਹੈ। ਇਸ ਦੇ ਵਿੱਚੋਂ ਕੀ ਸੁਨੇਹਾ ਜਾਂਦਾ ਫਿਰ ਇਹਨੂੰ ਦੇਖ ਕੇ ਵੀ ਕੁਝ ਤਾਂ ਸੋਚਣਦੇ ਕਿ ਇਸ ਦੇ ਜਿਹੜੇ ਇਹ ਜੋ ਸਰਦਾਰ ਜੀ ਨੇ ਇਹਨਾਂ ਦੇ ਪੁੱਛਦੇ ਹੋਣਗੇ ਕਿ ਕਿਉਂ ਸੰਗਲ ਪਾਈ ਹੋਈ ਹੈ ਜਿਨ੍ਹਾਂ ਨੂੰ ਨਹੀਂ ਪਤਾ ਹੋਣਾ। ਦੇਖੋ ਇਹ ਹਵਾਰਾ ਸਾਹਿਬ ਸਾਡੇ ਕੌਮ ਦੇ ਜਥੇਦਾਰ ਹੈ, ਲੋਕਾਂ ਨੂੰ ਇਹ ਤਸਵੀਰ ਤਾਂ ਲਾਈ ਹੈ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਕੌਣ ਹੈ ਜੀ, ਇਹ ਕੌਮ ਦੇ ਸਾਡੇ ਜਥੇਦਾਰ ਹੈ ਅਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਹੈ ਜਿਹਨੇ ਸਾਡਾ ਸਿੱਖ ਧਰਮ ਪਹਿਲਾਂ ਕਾਇਮ ਕੀਤਾ ਅਤੇ ਪਰਲੇ ਪਾਸੇ ਜੱਸਾ ਸਿੰਘ ਆਲੂ ਵਾਲੇ ਦੀ ਫੋਟੋ ਲਾਈ ਹੈ, ਸਾਡੀ ਕੌਮ ਦਾ ਉਹ ਜਰਨੈਲ ਹੈ ਜਿਨ੍ਹਾਂ ਨੇ ਲੋਕਾਂ ਨੂੰ ਰਾਜ ਕਰਕੇ ਦਿਖਾਇਆ ਕਿ ਕਿਵੇਂ ਪੰਜਾਬ ਅਤੇ ਹਿੰਦੂ ਭਾਰਤ ਦੀ ਧਰਤੀ 'ਤੇ ਰਾਜ ਕਰੀਦਾ, ਤਾਂ ਕਰਕੇ ਅਲੱਗ ਅਲੱਗ ਅਸੀਂ ਇਹ ਤਸਵੀਰਾਂ ਲਵਾਈਆਂ ਜੀ। ਇਹਦੇ ਵਿੱਚ ਕਿੰਨਾ ਕੁ ਤੁਹਾਡਾ ਖਰਚਾ ਆ ਗਿਆ ਹੋਣਾ, ਕਿਉਂਕਿ ਇੱਕ ਆਮ ਤੌਰ 'ਤੇ ਜੇ ਗੱਲ ਕੀਤੀ ਹੈ ਕੋਈ ਚੀਜ਼ ਤਿਆਰ ਕਰਾਈਏ ਤਾਂ ਇਸਦਾ ਮਕਸਦ ਕੀ ਸੀਗਾ ਵੀ ਇਸ ਟਰਾਲੀ ਦੇ ਵਿੱਚ ਆਹ ਚੀਜ਼ਾਂ ਹੋਣਗੀਆਂ, ਤਾਂ ਖਰਚਾ ਕਿੰਨਾ ਕੁ ਆ ਗਿਆ ਸੀ? ਦੇਖੋ ਖਰਚਾ ਤਾਂ ਉਸ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪਤਾ ਹੀ ਨਹੀਂ ਲੱਗਿਆ, ਕੁਛ ਵੀਰ ਨੇ ਦੇ ਤੇ, ਕੁਛ ਦੂਏ ਵੀਰ ਨੇ ਦੇ ਤੇ, ਰੋਪੜ ਜ਼ਿਲ੍ਹੇ ਦੀ ਜੋ ਟੀਮ ਹੈ ਉਹਨੇ ਰਲ ਮਿਲ ਕੇ, ਪਤਾ ਹੀ ਨਹੀਂ ਲੱਗਣ ਦਿੱਤਾ ਇਹ ਕਦੋਂ ਤਿਆਰ ਹੋਊਗੀ, ਇਹ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਪਤਾ ਜੀ। ਬਸ ਦਿਨ ਰਾਤ ਵਿੱਚ ਇਹ ਟਰਾਲੀ ਤਿਆਰ ਹੋ ਕੇ ਅੱਜ ਸਾਡੇ ਸਾਹਮਣੇ ਖੜੀ ਹੈ। ਕੋਈ ਵੱਖਰੀ ਗੱਲ ਜਦੋਂ ਇਹਨੂੰ ਤਿਆਰ ਕਰ ਰਹੇ ਸੀਗੇ ਜਾਂ ਇਹਨੂੰ ਬਣਵਾ ਰਹੇ ਸੀਗੇ, ਕੋਈ ਅਜਿਹੀ ਗੱਲ ਹੋਈ ਹੋਵੇ ਜਦੋਂ ਨਹੀਂ ਹੋਣੀ ਚਾਹੀਦੀ ਜਾਂ ਹੋ ਗਈ ਹੋਵੇ, ਕੋਈ ਸਾਂਝੀ ਕਰਨੀ ਚਾਹੀਦੀ? ਨਹੀਂ, ਐਸੀ ਕੋਈ ਗੱਲ ਨਹੀਂ ਹੋਈ ਜੀ। ਅਤੇ ਜਿਹਨੂੰ ਵੀ ਅਸੀਂ ਕਿਹਾ ਵੀ ਵੀਰਾ ਜੀ ਟਰਾਲੀ ਬਣਾਉਣੀ ਹੈ, ਸਾਨੂੰ ਕਿਸੇ ਵੀਰ ਨੇ ਸਾਡੀ ਜਥੇਬੰਦੀ ਦੇ ਨੇ, ਕਿਉਂਕਿ ਸਾਡੀ ਜਥੇਬੰਦੀ ਦਾ ਇੱਕ ਅਸੂਲ ਹੈ, ਅਸੀਂ ਕਦੇ ਕਿਸੇ ਪਟਵਾਰੀ ਜਾਂ ਕਿਸੇ ਤੋਂ ਫੰਡ ਵਗੈਰਾ ਇਕੱਠਾ ਨਹੀਂ ਕਰਦੇ, ਆਪਣੇ ਹੀ ਜਥੇਬੰਦੀ ਕੋਲੋਂ ਆਪਣੇ ਹੀ ਬੰਦੇ ਜੋ ਹੈਗੇ ਹੈ, ਜੋ ਅੱਜ ਆਏ ਹੈ 300-400 ਬੰਦਾ, ਅਸੀਂ ਉਹ ਆਪੇ 100-100-500 ਢਾਲ ਕੇ ਆਪੇ ਹੀ ਤਿਆਰ ਕਰੀਏ। ਉਹ ਕਿਸੇ ਵੀਰ ਨੇ ਐਸੀ ਕੋਈ ਗੱਲ ਨਹੀਂ ਕਰੀ ਵੀ ਜਿਹੜੀ ਕੋਈ ਵਿੱਚ ਰਾਹ 'ਚ ਰੋੜਾ ਬਣਦੀ ਹੁੰਦੀ ਹੈ ਨਾ, ਪਰ ਨਹੀਂ, ਵੀਰਾਂ ਨੇ ਉਤਸ਼ਾਹ ਦੇ ਨਾਲ ਇਹ ਕੰਮ ਕੀਤਾ ਟਰਾਲੀ ਵਾਸਤੇ। 150 ਤੋਂ ਵੱਧ ਜਿਹੜੇ ਟਰੈਕਟਰ ਗੱਡੀਆਂ ਇੱਥੇ ਪਹੁੰਚੀਆਂ ਨੇ, ਤਾਂ ਮੂਹਰੇ ਫਿਰ ਸਭ ਤੋਂ ਪਹਿਲਾਂ ਆਈ ਸੀਗੇ ਟਰੈਕਟਰ ਜਾਂ ਟਰਾਲੀ, ਆਉਂਦੇ ਹੋਏ ਵੀ ਖਿੱਚ ਦਾ ਕੇਂਦਰ ਹੋਏਗੀ, ਲੋਕ ਦੇਖਦੇ ਹੋਣਗੇ ਕਿ ਇਹ ਕੀ ਜਾ ਰਿਹਾ। ਬਿਲਕੁਲ ਜੀ, ਅੱਜ ਸਾਡੇ 2-3 ਮਕਸਦ ਸੀ। ਇੱਕ, ਕਈ ਪੱਤਰਕਾਰ ਵੀਰ ਸਵਾਲ ਕਰ ਦਿੰਦੇ ਤੇ ਸੀ ਕਿ ਇੱਥੇ ਇਕੱਠ ਬਹੁਤ ਘੱਟ ਗਿਆ, ਅਤੇ ਉਹਨਾਂ ਨੂੰ ਵੀ ਅਸੀਂ ਕਈ ਵਾਰੀ ਦੱਸਿਆ ਵੀ ਦੇਖੋ ਜੋ ਫੌਜਾਂ ਦਾ ਕੰਮ ਹੁੰਦਾ, ਜਿਵੇਂ ਅੱਜ ਫੌਜਾਂ ਆਈਆਂ, ਕੋਈ ਟਾਈਮ ਸੀ ਘੋੜਿਆਂ 'ਤੇ ਆਉਂਦੇ ਸੀ, ਅੱਜ ਸਾਡੇ ਕੋਲ ਟਰੈਕਟਰ ਹੈ, ਜਿਵੇਂ ਅੱਜ ਫੌਜਾਂ ਆਈਆਂ ਉਰੇ ਹਾਜ਼ਰੀ ਭਰਨਗੀਆਂ ਅਤੇ ਉਹ ਸ਼ਾਮੀ ਵਾਪਸ ਚਲੇ ਜਾਣਗੀਆਂ। ਪਰ ਫੌਜਾਂ ਦਾ ਕੰਮ ਇਹ ਨਹੀਂ ਹੁੰਦਾ ਕਿ ਜਦੋਂ ਕਿਤੇ ਮੋਰਚਾ ਲਾ ਤਾ ਉੱਥੇ ਪੱਕੀਆਂ ਡਟੀਆਂ ਰਹਿਣ, ਉਹਨਾਂ ਦਾ ਕੰਮ ਹੈ ਮੋਰਚਾ ਲਾ ਤਾ ਆਪਣੇ ਆਪਣੇ ਘਰਾਂ ਚਲੇ ਗਈਆਂ, ਪਰ ਘਰ ਤੋਂ ਇਸ ਮੋਰਚੇ 'ਤੇ ਬਾਜ ਵਾਲੀ ਅੱਖ ਰੱਖਣੀ ਹੈ ਵੀ ਜਦੋਂ ਵੀ ਸਰਕਾਰ ਕੋਈ 19-21 ਕਰਦੀ ਹੈ ਤਾਂ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਦੇਖਿਆ ਹੀ ਹੈ, ਉੱਥੇ ਸਿੱਖ ਕੌਮ ਹੀ ਸਭ ਤੋਂ ਮੂਹਰੇ ਸੀ। ਚਾਹੇ ਅੱਜ ਕ੍ਰੈਡਿਟ ਕਿਸੇ ਨੂੰ ਦੇਈ ਜਾਓ ਵੀ ਫਲਾਣੇ ਨੇ ਐਂ ਕਰਤਾ ਫਲਾਣੇ ਨੇ ਐਂ ਕਰਤਾ, ਪਰ ਉੱਥੇ ਜੋ ਪੰਜਾਬ ਦਾ ਪੰਜਾਬੀਆਂ ਨੇ ਰੋਲ ਨਿਭਾਇਆ ਉਹ ਕਦੇ ਭੁੱਲਣ ਯੋਗਾ ਨਹੀਂ ਹੈਗਾ। ਪਰ ਨਾਲੇ ਜਿੱਥੇ ਉਹਨਾਂ ਪੰਜਾਬੀਆਂ ਨੇ ਰੋਲ ਨਿਭਾਇਆ ਉੱਥੇ ਸਾਨੂੰ ਲੀਡਰਾਂ ਨੇ ਡੋਬਿਆ ਵੀ ਹੈ, ਜਿਵੇਂ ਅਸੀਂ ਉੱਥੇ ਲੜਦੇ ਰਹੇ ਅੰਦੋਲਨ ਦੇ ਵਿੱਚ ਵੀ ਬਈ ਜਿਹੜੇ ਸਾਡੇ ਨੌਜਵਾਨ ਵੀਰ ਜੇਲ੍ਹਾਂ 'ਚ ਹੈ ਯਾਰ, ਉਹਨਾਂ ਨੂੰ ਆਪਾਂ ਛਡਾ ਕੇ ਘਰ ਨੂੰ ਜਾਣਾ, ਇਹ ਮੈਂ ਖੁਦ ਮੈਨੂੰ ਧੱਕੇ ਵੀ ਮਾਰੇ ਉਹਨਾਂ ਨੇ ਉੱਥੇ ਅੰਦਰ, ਮੈਂ ਯਾਰ ਜਦੋਂ ਤੱਕ ਸਾਡੇ ਮੁੰਡੇ ਲਖੀਮਪੁਰ ਖੀਰੀ ਜੇਲ੍ਹ 'ਚੋਂ ਛੁੱਟਦੇ ਨਹੀਂ, ਮੇਰਾ ਮਨ ਨਹੀਂ ਕਰਦਾ ਯਾਰ ਅਸੀਂ ਘਰ ਨੂੰ ਚੱਲੀਏ, ਠੀਕ ਹੈ, ਆਈ ਜਾਓ ਜਾਈ ਜਾਓ ਵੱਖਰੀ ਗੱਲ ਹੈ। ਅਤੇ ਜਿਵੇਂ ਸਾਡੇ ਮੁੰਡਿਆਂ ਦੇ ਪਰਚੇ ਹੈ ਵੀ ਉਹਨਾਂ ਨੇ ਪਰਚੇ ਕੈਂਸਲ ਕਰਾ ਲਓ, 19 ਚੰਡੀਗੜ੍ਹ 'ਚ ਹੈ ਹੋਰ ਕਿਤੇ ਹੈ, ਵੀ ਉਹਨਾਂ ਨੂੰ ਆਪਾਂ ਕੈਂਸਲ ਕਰਵਾ ਕੇ ਵੀ ਫਿਰ ਚੱਲੀਏ ਯਾਰ, ਪਰ ਉਹਨਾਂ ਨੇ ਨਹੀਂ ਮੰਨੀ, ਪਤਾ ਨਹੀਂ ਉਹਨਾਂ ਦੀ ਕੀ ਸੋਚ ਸੀ। ਪਰ ਅਸੀਂ ਇਹਨਾਂ ਆਗੂਆਂ ਨੂੰ ਵੀ ਬੇਨਤੀ ਕੀਤੀ ਹੈ ਵੀ ਕੋਈ ਗੱਲ ਨਹੀਂ, ਅੰਦੋਲਨ ਦੇ ਵਿੱਚ ਉਤਰਾਅ ਚੜਾ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਇਹ ਚੱਲਦੇ ਰਹਿਣੇ ਆ, ਜ਼ਿੰਦਗੀ ਦਾ ਉਹ ਹੈ, ਪਰ ਜਦੋਂ ਵੀ ਕਿਤੇ ਕਿਸੇ ਦੇ ਪਰਚਾ ਹੋ ਜਾਵੇ ਜਾਂ ਕੋਈ ਜੇਲ੍ਹ ਚਲੇ ਜਾਵੇ ਉਹਨੂੰ ਅਸੀਂ ਪਿੱਠ ਦਿਖਾ ਕੇ ਨਹੀਂ ਭੱਜਣਾ, ਉਹਨਾਂ ਦੇ ਨਾਲ ਖੜੇ ਹਾਂ। ਤਾਂ ਪੰਜੋਲਾ ਸਾਹਿਬ ਸਾਡੇ ਨਾਲ ਸੀਗੇ, ਸਾਫ਼ ਤੌਰ 'ਤੇ ਇਹ ਜਿਹੜੀ ਟਰਾਲੀ ਤਿਆਰ ਕੀਤੀ ਗਈ ਹੈ, ਇੱਕ ਵਾਰੀ ਫਿਰ ਤੋਂ ਤੁਹਾਨੂੰ ਸਾਰੀ ਤਸਵੀਰ ਸਾਂਝੀ ਕਰਾਂਗੇ ਤਾਂ ਕਿਸ ਤਰੀਕੇ ਦੇ ਨਾਲ ਇਹ ਟਰਾਲੀ ਤਿਆਰ ਕੀਤੀ ਗਈ ਹੈ, ਜਿਵੇਂ ਪਰਮਜੀਤ ਸਿੰਘ ਭਿਓਰਾ ਹੋਰਾਂ ਦੀ ਤਸਵੀਰ ਲਾਈ ਹੋਈ ਹੈ ਉੱਤੇ, ਤਾਂ ਹੋਰ ਵੱਖ ਵੱਖ ਤਸਵੀਰਾਂ ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੀ, ਬਾਬਾ ਬੰਦਾ ਸਿੰਘ ਬਹਾਦਰ ਦੀ, ਤਾਂ ਬੰਦੀ ਸਿੰਘਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਤਾਂ ਇਹ ਟਰਾਲੀ ਤਿਆਰ ਕੀਤੀ ਗਈ ਹੈ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੋਈ ਆ ਇਹ ਟਰਾਲੀ ਦਾ ਜਿਹੜਾ ਲੈ ਕੇ ਨੇ ਖਿੱਚ ਦਾ ਕੇਂਦਰ ਬਣੀ ਹੋਈ ਆ। ਤਾਂ ਜੱਸਾ ਸਿੰਘ ਰਾਮਗੜੀਆ ਜੋ ਕਿ ਉਹਨਾਂ ਦੀ ਵੀ ਤਸਵੀਰ ਲੱਗੀ ਹੋਈ ਆ, ਤਾਂ ਵੱਖ ਵੱਖ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਦਾ ਸੀਗਾ ਜਿਸ ਦੇ ਵਿੱਚ ਵੱਖ ਵੱਖ ਤਰ੍ਹਾਂ ਦੇ ਲੋਕ ਜਿਹੜੇ ਨੇ ਆਉਂਦੇ ਸੀਗੇ ਹਰ ਧਰਮ ਨਾਲ ਤਲਬ ਰੱਖਣ ਵਾਲੇ, ਉਹ ਵੀ ਤਸਵੀਰਾਂ ਲੱਗੀਆਂ ਹੋਈਆਂ ਨੇ। ਤਾਂ ਇਹ ਖਾਸ ਤੌਰ 'ਤੇ ਤਸਵੀਰ ਸਾਂਝੀ ਕੀਤੀ ਹੈ ਕਿਵੇਂ ਇਹਨੂੰ ਤਿਆਰ ਕੀਤਾ, ਕਿਵੇਂ ਸਮਾਂ ਲੱਗ ਗਿਆ ਸੀਗਾ ਕਿ ਵੱਖਰੇ ਤੌਰ 'ਤੇ ਟਰਾਲੀਆਂ ਵਰਤੋਂ ਦੇ ਵਿੱਚ ਲਿਆਉਣੀਆਂ ਨੇ, ਕੋਈ ਟਰਾਲੀ ਝੋਨਾ ਲੈ ਕੇ ਜਾਣਾ ਉੱਥੇ ਵਰਤਣੀ ਹੈ, ਹੋਰ ਥਾਂ ਸਮਾਨ ਲਈ ਵਰਤਣੀ ਹੈ, ਪਰ ਇਹ ਟਰਾਲੀ ਪੱਕੇ ਤੌਰ 'ਤੇ ਮੋਰਚੇ ਨੂੰ ਸਮਰਪਿਤ ਕਰ ਦਿੱਤੀ ਹੈ ਕਿ ਇਸ 'ਤੇ ਜਦੋਂ ਵੀ ਲੋੜ ਆਇਆ ਕਰੇਗੀ ਇੱਥੇ ਲੱਗਿਆ ਕਰੇਗੀ। ਕਿਵੇਂ ਦੀ ਤਸਵੀਰ ਲੱਗੀ ਵਿਚਾਰ ਜੂ ਸਾਂਝੇ ਕਰਿਓ। ਕੈਮਰਾ ਸਹਿਯੋਗ ਦੇ ਸ਼ਿਵਾ, ਧੰਨਵਾਦ।